देखो गाइस रिपर चल रहे थे और दे रहे हैं तेल इन सूर्या सूर्या हाँ खान साहब की अज कणक की कटाई हो रही है। खान साहब ने रिपर सदवाया वा सारे सामने चलूगा हूँ रिपर गाइज असी हम पान लगे हाँ टेंकी दे विच डीजल बिस्मिल्लाहिर्रहमानिर्रहीम। देखो जी जटाका नुक्सा वाना कोई घेरनी ना कपड़ा बिस्मिल्लाहिर्रहमानिर्रहीम। अस्सलाम वालेकुम। सो गाइज कैसे हैं आप, उम्मीद करता हूँ कि आप सब ठीक होंगे, खैर खैरियत से होंगे और फिट फाट होंगे। अल्लाह के फजल करम और शुक्र के साथ मैं भी ठीक हूँ, उम्मीद करता हूँ कि आप सब भी गाइज ठीक होंगे। सो गाइज आप मेरे पीछे देख सकते हैं मैं इस वक्त मौजूद हूँ ट्रैक्टर के साथ। ट्रैक्टर कौन सा है मैं आपको ये बता देता हूँ, ये देखें 375 मैसी फर्गूसन 375 ट्रैक्टर है, मैं इस गैराज में मौजूद हूँ ट्रैक्टर के साथ। तो ये मैं बताता हूँ कि आज का हमारा व्लॉग क्या है और क्या करने लगे हम इस ट्रैक्टर के साथ। तो फटाफट जिन्होंने हमारे चैनल शफकत व्लॉग और जट और ज़मीन को सब्सक्राइब नहीं किया तो काइंडली दोनों चैनल को सब्सक्राइब कर लें और इंशाल्लाह जितना भी हो सकेगा हम आपके लिए मज़े मज़े इंफॉर्मेशन वीडियो और व्लॉग लेके आएंगे। सो गाइस मेरे पीछे मौजूद है 375 ट्रैक्टर, तो आज हम आपको लेके चलते हैं एक जगह पे, तो बताएंगे हमने क्या करना है और क्या नहीं करना। तो आप लोग जुड़े रहेगा हमारी वीडियो के साथ एंड तक और वीडियो को लाइक और चैनल को सब्सक्राइब लाजमी करें। सो फाइनली गाइस साला डीजल आ गया वा, हूँ असी पाने ट्रैक्टर ढक्कन खोलिए तो डीजल फिर पाने विच। सो गाइस असी हूँ पान लगे हाँ टेंकी दे विच डीजल बिस्मिल्लाहिर्रहमानिर्रहीम। देखो जी जटाका नुक्सा वाना कोई घेरनी ना कपड़ा इदा ही अजीब। ए मोहम्मद की कर रहे है? कुछ नहीं खड़ा है। खड़ा वा फाइनली गाइस गड्डी सारी स्टार्ट हो गई है ते भाई मलिक कर रहे ने इधर रूटा वाटर नु ग्रीस, मैं स्प्रे कहने लगा जी सॉरी, तो भाई मलिक कर रहे ने रूटा वाटर नु ग्रीस। हां हो गई बा मलिक, वाह जी वाह। आ देखो जी गाइस ए पा मलिक कर रहे ने ग्रीस ए बैरंगा शैरंगा नु। ਅਸੀਂ ਟਰੈਕਟਰ ਨਾਲ ਰੂਟਾਵਾਟਰ ਪਾ ਕੇ ਤੇ ਲੈ ਕੇ ਚੱਲੇ ਹਾਂ ਟਿੱਬੇ ਵੱਲ, ਅਤੇ ਤੁਹਾਨੂੰ ਮੈਂ ਦੱਸੂੰਗਾ ਕਿ ਉੱਥੇ ਅਸੀਂ ਕੀ ਕਰਨਾ ਵਾ, ਕਾਹਦੇ ਵਾਸਤੇ ਰੂਟਾਵਾਟਰ ਪਾਉਣ ਲੱਗੇ ਹਾਂ ਅਤੇ ਕਿਹੜੀ ਸ਼ਾਇਦ ਕਾਸਟ ਕਰਨ ਲੱਗੇ ਹਾਂ। ਹੁਣ ਗਾਈਜ਼ ਅਸੀਂ ਪਿੰਨੀਆਂ ਪਾ ਲਿਆ ਵਾ ਰੂਟਾਵਾਟਰ ਨੂੰ ਅਤੇ ਹੁਣ ਆਖਰੀ ਪਿੰਨ ਬਚ ਰਹੀ ਆ ਅਤੇ ਆਪ ਮਤਲਬ ਪਾਵਲੇ ਪਾਉਣ ਲੱਗੇ ਨੇ ਅਤੇ ਫਿਰ ਅਸੀਂ ਅੱਗੇ ਚੱਲਦੇ ਹਾਂ ਫਿਰ ਜ਼ਮੀਨ ਨਾਲ ਜਿਹਦੇ ਰੂਟਾਵਾਟਰ ਮਾਰਨਾ ਵਾ। दुआ करियो एक तो बारिशें जान नहीं छड़ रहे कि अल्लाह ताला करम करे बारिश जान छोड़ जाए कि अपनी जमीन तैयार करके ये 3 वीके जो सारे अगे थे आ जल्दी वेले हो सी तो असं कॉटन काश कर लिए कम अज कम। रहमान रहीम गाइस जो रूटर शुरू हो गया वा तो गाइस इस तरह रूटर लग रहा है कि तेरे सामने तन में दिखा रहे हैं विजिट करा रहे हैं कि आ एक फेरा लेके गया तो
ਯਾਨੀ ਕਿ ਲੱਕੜਾਂ ਹਾਲੇ ਵੀ ਨਾ ਬਚ ਰਹੀਆਂ ਵਾ ਰਹਿ ਦੀਆਂ ਸਹੀ ਤਰ੍ਹਾਂ ਚਸ ਜਾਨੀ ਕੁਤਰ ਹੋ ਰਹੀਆਂ। ਸੋ ਗਾਈਜ਼ ਬਸ਼ ਵੀ ਕਿੱਧਰ ਮਾਰ ਰਹੇ ਨੇ ਰੂਟਰ ਉਹ ਸਾਨੂੰ ਤਾਂ ਨਜ਼ਰ ਆ ਰਹੇ ਹੋਣਗੇ। ਇੱਕ ਫੇਰਾ ਇੱਥੇ ਮਾਰ ਕੇ ਗਏ ਆ ਬਾਹਰੋਂ ਬਾਹਰ ਤੇ ਆ ਮੇਰੇ ਪਿੱਛੇ ਇੱਕ ਹੋਰ ਗੱਡੀ ਆਈ ਹੋਈ ਆ ਇੱਥੇ ਨਾਲ ਕਣਕ ਵੱਢ ਹੋ ਰਹੀ ਆ ਰੀਪਰ ਨਾਲ ਤੇ ਤੁਹਾਨੂੰ ਇਹ ਵੀ ਮੈਂ ਦਿਖਾ ਦੇਣਾ ਕਿ ਸਾਡੇ ਗਾਂਵ ਵਿੱਚ ਆਗਾਜ਼ ਹੋ ਗਿਆ ਵਾ ਅਤੇ ਰੀਪਰਾਂ ਨਾਲ ਕਣਕਾਂ ਹੱਥ ਨਾਲ ਮਸ਼ੀਨਾਂ ਨਾਲ ਜਿੱਦਾਂ ਵੀ ਕਿਸੇ ਦਾ ਕਹਿੰਦੇ ਕਿ ਨਿਜ਼ਾਮ ਹੋ ਰਿਹਾ ਅਤੇ ਉਹ ਕਟਾਈਆਂ ਆਪਦੇ ਕਰ ਰਿਹਾ ਹੈ। ਗੰਦਮ ਮਾਸ਼ਾਅੱਲਾ ਹੱਥ ਲੱਗ ਚੁੱਕੇ ਆ ਅਤੇ ਆ ਰੀਪਰ ਨੇ ਇੱਥੇ ਨਾਲ ਕਟਾਈ ਹੋਣ ਲੱਗੀ। ਤੁਹਾਨੂੰ ਇਹ ਵੀ ਦਿਖਾਉਂਦੇ ਹਾਂ ਪ੍ਰੋਸੈਸ ਕਿ ਕਿੱਦਾਂ ਰੀਪਰ ਨਾਲ ਕਟਾਈ ਹੁੰਦੀ ਆ। ਦੇਖੋ ਗਾਈਜ਼ ਰੀਪਰ ਚੱਲ ਰਿਹਾ ਅਤੇ ਉਹ ਦੇ ਰਿਹਾ ਤੇਲ ਇਹਨੂੰ ਖਾਨ ਸਾਹਿਬ ਦੀ ਅੱਜ ਕਣਕ ਦੀ ਕਟਾਈ ਹੋ ਰਹੀ ਹੈ। ਖਾਨ ਸਾਹਿਬ ਨੇ ਰੀਪਰ ਸਦਵਾਇਆ ਵਾ ਸਾਡੇ ਸਾਹਮਣੇ ਚੱਲੂਗਾ ਹੁਣ ਰੀਪਰ। ਦੇਖੋ ਤੁਸੀਂ ਕਟਾਈ ਹੋ ਰਹੀ ਆ ਕਣਕ ਦੀ ਗਾਈਜ਼। ਹੁਣ ਨਾ ਮੈਂ ਪਾਸ਼ਵੀਕ ਨੂੰ ਕਿਹਾ ਕਿ ਦੂਜਾ ਲੋ ਲਾਓ ਅਤੇ ਪਹਿਲੇ ਜ਼ਰਾ ਉਹ ਤੀਜੇ ਚੌਥੇ 'ਚ ਕਰਵਾ ਰਹੇ ਸੀ। ਮੈਂ ਕਿਹਾ ਹੁਣ ਦੂਜਾ ਲਾਓ ਅਤੇ ਆਹ ਬਾਕੀ ਸੂਰਤ ਹਾਲ ਤੁਸੀਂ ਦੇਖੋ ਨਾ ਇਸ ਸਾਈਡ 'ਤੇ ਇਹ ਲੱਕੜਾਂ ਇਹ ਬੱਚਿਆਂ ਹੋਈਆਂ ਵਾ ਆਹ ਲੱਕੜਾਂ ਸਾਰਿਆਂ ਖੜੀਆਂ ਵਾ ਅਤੇ ਆਹ ਫਿਰ ਇੰਨੀ ਜਗ੍ਹਾ 'ਤੇ ਮਾਰ ਹੋ ਗਿਆ ਵਾ। ਬਾਕੀ ਹਾਲੇ ਤਿੰਨ ਤਿੰਨ ਫੇਰੇ ਹੀ ਆਏ ਆ ਬਾਕੀ ਹਾਲੇ ਕਾਫੀ 3 ਵੀਘਿਆਂ ਦਾ ਇਹ ਪਲਾਟ ਆ ਜਿਹਦੇ ਅਸੀਂ ਮਾਰ ਰਹੇ ਹਾਂ। ਗਾਈਜ਼ ਮੈਂ ਤੁਹਾਨੂੰ ਦਿਖਾ ਦੇਵਾਂ ਮਿੱਟੀ ਦੀ ਹਾਲਤ ਆਹ ਦੇਖੋ ਬਿਲਕੁਲ ਨਰਮ ਅਤੇ ਭੁਰਬੁਲੀ ਹੋ ਗਈ ਆ। ਇਹ ਰੇਤਲਾ ਪਾਸਾ ਵਾ ਅਤੇ ਰੂਟਾਂ ਨਾਲ ਬਿਲਕੁਲ ਜ਼ਮੀਨ ਸਹੀ ਬਣ ਗਈ ਆ। ਆਹ ਦੇਖੋ ਆਹ ਕਾਹ ਦੀਆਂ ਜੜ੍ਹਾਂ ਵੀ ਟੁੱਕ ਹੋ ਗਈਆਂ ਵਾ ਬਿਲਕੁਲ ਜ਼ਮੀਨ ਚੰਗੀ ਤਰ੍ਹਾਂ ਤਿਆਰ ਹੋ ਗਈ ਆ। ਸੂਰਤ ਹਾਲ ਇੱਥੇ ਸੀ ਭੈਣ ਰਾਇਆ ਰਾਇਆ ਦੇ ਮੁੱਢ ਖੜੇ ਸੀ ਇੱਕ ਰੂਟਰ ਮਰਵਾ ਤਾ ਉਹ ਤੋਂ ਬਾਅਦ ਸੋਹਣਿਆ ਨੀਵੇਂ ਜਗ੍ਹਾ 'ਤੇ ਫੱਟਾ ਮਰਵਾਉਣਾ ਫਿਰ ਦੋ ਹਾਲ ਮਰਵਾ ਕੇ ਇੱਕ ਲੰਬੇ ਰੋ ਕੇ ਛੋਟੇ ਰੋ ਕੇ ਪੋਠੇ ਕਢਵਾ ਕੇ ਅਤੇ ਫਿਰ ਕਪਾਹ ਲਵਾ ਦੇਣੀ ਇਨਸ਼ਾ ਅੱਲਾਹ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਮੇਰਾ ਅੱਧਾ ਵਲੋਗ ਪਸੰਦ ਹੈ। ਅਗਰ ਅੱਛਾ ਲੱਗੇ ਤਾਂ ਮੇਰੇ ਚੈਨਲ ਸ਼ਬਕਤ ਵਲੋਗ ਅਤੇ ਜੱਟ ਔਰ ਜ਼ਮੀਨ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮੈਨੂੰ ਚਾਹੁੰਦੇ ਸ਼ਾਹ ਮਿਲਾਂਗੇ ਅਗਲੇ ਨਵੇਂ VIP ਵਲੋਗ ਦੇ ਨਾਲ। ਅਸਲਾਮ ਅਲੈਕੁਮ, ਖੁਦਾ ਹਾਫਿਜ਼, ਬਾਏ ਬਾਏ।